सारयां नूं जी हाथ जोड़ के प्यार भरी सत श्री अकाल। जिहड़ी आपां कल वीडियो पाई सी उहदे विच बहुत कमेंट आए सी, आपां एक दवाई बारे गल कीती सीगी ते अपने जहन दे विच उदां ही आ जांदा। मैं देखिया आम तौर ते भी कोई चीज़ सुन ली देख ली, वो दंदां दी दवाई सी मैक दी, जिहड़ा येलोइश आपां कहा सी हटाउण वास्ते हुंदी आ, वी कित्थों दवाई लिती आ जी, कहड़ी दवाई आ सानूं दस दो असीं वी लै लांगे। सो इह जिहड़ी दवाई आ जी बहुत खास दवाई आ ते जिहड़े डेंटिस्ट ने उह रेकमेंड करदे ने। तो पहला तो तुहानूं मैं दवाई का नाम नहीं दिखाउणा, मैं तुसीं ऑर्डर कर लिओ। यह इंजैक्शन की तरह दवाई आउंदी आ, देखो जी इंजैक्ट हुंदी आ इह, ते इंजैक्ट किहदे विच हुंदी आ, जिहड़े इहदे दंदां दे मोल्ड बनाए हुए ने, जिहड़े दंदां दे उत्ते कवर चढ़दे ने ब्रेसिस प्लास्टिक दीआं ट्रांसपेरेंट ने, उहदे विच फिर कल्ले उहदे विच इंजैक्ट करनी पैंदी आ। इंजैक्ट करके फिर उह रात नूं ला के रखनी पैंदी आ, उहनां नूं हमेशा पानी दे विच रखणा। कई चीज़ां ने, बरीकियां ने जिहड़ियां फॉलो करनियां ने, ते काफ़ियां नूं इहदे बारे असीं पता करदे सी वी असीं इह दवाई लैणी आ, कईआं नूं इहदे बारे पता ही नहीं सीगा, हो सकदा नवीं चीज़ होवे। तो दूजी गल, तुसीं इन्नी काहली ना करो, असीं वेले ट्राई कर रहे जे सानूं थोड़ा थोड़े रिजल्ट दिखे ने, जे सानूं होर रिजल्ट दिखे फिर असीं तुहानूं दस दांगे वी जी आह वाली आ। पर जिहड़ी मेन गल आ उह इह आ वी तुसीं डेंटिस्ट तों ही लिओ रेकमेंड करके, कोई भी जिवें असीं ऑनलाइन कोई दवाई लैंदे आ, हो सकदा सानूं कोई होर प्रॉब्लम होवे, तुहानूं कोई होर प्रॉब्लम होवे, सो साडे वाली चीज़ सारी ना फॉलो करिया करो, अपनी रिसर्च करिया करो, प्रॉब्लम देखिया करो, तो किसी प्रोफेशनल नूं कंसल्ट करिया करो। क्योंकि इहदे च इह वी सीगा कि मेरे दंदां ते जिहड़े सीगा प्रॉब्लम सीगी उह पाणी करके सीगी, तां करके मैनूं उहनां ने इही दित्ती आ, कहिंदे वी जे तुसीं दूजू क्लीनिंग करांगे ज़्यादा दंद रगड़ने पैणगे, उहदा कोई फायदा नहीं। क्योंकि जिहड़ा दंद खराब हुंदे ने जां पीड़ापन हुंदा कुछ वी हुंदा, उह वी अलग अलग कारणां करके हुंदा ते अलग अलग लैवल दा हुंदा, कई सिर्फ उपर हुंदा, कई सारे दंद दे विच हुंदा वा, सो अलग अलग दीआं चीज़ां ने। सो दवाई बहुत सोहणी आ, एन इंजैक्शन की तरह, तो इहनूं आपां ऐ करके उहदे विच भरदे आ, मैं दिखाउणी नहीं हैगी कि तुसीं उह कर लेंगे, 2024 च एक्सपायर होनी है, 15-20 दिन चलदी है। वैसे भी इहनूं सिद्धा वरत नहीं सकदे क्योंकि अपनी स्किन नाल किते भी टच नहीं करनी चाहीदी। हाँ जी, सिर्फ दंदां नूं टच करनी चाहीदी, उहदे विच पा के करदे आ, ते तैनूं कोई फर्क लग्गिआ? हाँ जी, काफ़ी फर्क आ गिआ। ते जिहड़ी इह दवाई आ, इक तां इह सस्ती आ, ਤੇ ਜਿਹੜੀ ਇਹਦੇ ਦੰਦਾਂ ਦੇ ਵਿੱਚ ਉਹ ਨਹੀਂ ਹੁੰਦਾ, ਤੱਤਾ ਠੰਡਾ ਜਿਹਾ ਹੁੰਦਾ, ਜੋ ਵੀ ਮੈਨੂੰ ਪਤਾ ਨਹੀਂ, ਮੇਰੇ ਨਾਲ ਹੋਇਆ ਨਹੀਂ ਹੈਗਾ ਵੀ ਸੈਂਸਿਟਿਵ ਜਿਹੀ ਚੀਜ਼ਾਂ ਹੋਈਆਂ ਫੀਲ ਜਿਹਾ ਹੋਣ ਲੱਗ ਜਾਂਦਾ, ਉਹ ਚੀਜ਼ ਨਹੀਂ ਹੁੰਦੀ ਇਹਦੇ ਨਾਲ। ਇਹ ਤਾਂ ਚਲੋ ਸੀਗੀ ਮਹਿਕ ਦੀ ਗੱਲ, ਹੁਣ ਮਹਿਕ ਨਾਲ ਰਿਲੇਟਡ ਇੱਕ ਹੋਰ ਗੱਲ ਵੀ ਆ, ਉਹ ਡੈਡੀ ਦੱਸਣਗੇ ਕੀ। ਆਪਣੇ ਘਰੇ ਕੋਈ ਆਇਆ ਹੋਇਆ ਵਾ, ਕਾਫੀ ਦਿਨਾਂ ਤੋਂ ਆਇਆ ਹੋਇਆ, ਕੌਣ ਆਇਆ ਹੋਇਆ ਡੈਡੀ ਆਪਣੇ ਘਰੇ? ਆਪਣੇ ਘਰੇ ਆਏ ਹੋਏ ਨੇ ਤੇਰੀ ਸੱਸੂ ਮਾਤਾ, ਸਾਡੀ ਭੈਣ ਜੀ ਪੰਮੀ, ਪੰਮੀ ਭੈਣ ਜੀ ਡੈਡੀ ਜੀ ਦੀ ਕੁੜਮਣੀ, ਮਤਲਬ ਕੁੜਮਣੀ ਆਏ ਹੋਏ ਨੇ। ਸੋ ਮਹਿਕ ਦੇ ਮੰਮੀ ਆਏ ਹੋਏ ਨੇ। ਹਾਂ, ਜਦੋਂ ਆਏ ਸੀਗੇ ਕਾਫੀ ਬਿਮਾਰ ਸੀਗੇ ਬਹੁਤ, ਉਹਨਾਂ ਦਾ ਆਉਣ ਦਾ ਕਾਰਨ ਸੀਗਾ ਵੀ ਉਹਨਾਂ ਦੀ ਸਿਹਤ ਥੋੜੀ ਜੀ ਜ਼ਿਆਦਾ ਹੀ ਢਿੱਲੀ ਸੀਗੀ। ਹਾਂ, ਬਹੁਤ ਜ਼ਿਆਦਾ, ਅਤੇ ਕਾਫੀ ਪ੍ਰੋਬਲਮਸ ਸੀਗੀਆਂ, ਅਤੇ ਮੇਰੇ ਖਿਆਲ ਚਾਚੇ 11-12 ਦਿਨ ਹੋ ਗਏ, ਅਤੇ ਹੁਣ ਕਾਫੀ ਬੈਟਰ ਫੀਲ ਕਰ ਰਹੇ ਨੇ ਉਹ, ਅਤੇ ਉਹ ਅੰਦਰ ਪਏ ਨੇ, ਅਤੇ ਆਪਾਂ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ। ਅਤੇ ਉਹਨਾਂ ਨੂੰ ਕਾਫੀ ਪ੍ਰੋਬਲਮ ਸੀ ਯਾਰ, ਟੈਸਟ ਕਰਵਾਏ ਡਾਕਟਰ ਦੇ ਕੋਲੋਂ, ਡਾਕਟਰ ਕਹਿੰਦਾ, ਮੈਂ ਪੁੱਛਿਆ ਜੀ ਵੀ ਕੀ ਪ੍ਰੋਬਲਮ, ਉਹ ਕਹਿੰਦਾ ਜੀ ਹੈਗੀ ਪ੍ਰੋਬਲਮਾਂ ਨੇ ਸਾਰੀਆਂ, ਜਿਹੜਾ ਠੀਕ ਵਾਲਾ ਖਾਣਾ ਉਹ ਸਾਰੇ ਜੀ ਬਿਮਾਰੀਆਂ ਦੇ, ਉਹ ਕਹਿੰਦੇ ਵੀ ਜਿਹੜੀ ਚੀਜ਼ ਵੱਧ ਹੋਣੀ ਚਾਹੀਦੀ ਆ ਉਹ ਘਟੀ ਹੋਈ ਆ, ਜਿਹੜੀ ਘੱਟ ਹੋਣੀ ਚਾਹੀਦੀ ਆ ਉਹ ਵਧੀ ਹੋਈ ਆ। ਸੋ ਸਾਰਾ ਕੁਛ ਉਲਟ ਪੁਲਟ ਸੀਗਾ, ਲੀਵਰ ਦੇ ਵਿੱਚ ਵੀ ਸੀਗੀ ਇਨਫੈਕਸ਼ਨ, ਸੋ ਢਿੱਡ ਦੇ ਵਿੱਚ ਸੀਗੀ ਥੋੜ੍ਹੀ ਜਿਹੀ, ਕਈ ਚੀਜ਼ਾਂ ਹੋਈਆਂ ਸੀਗੀਆਂ, ਰੇਸ਼ੇ ਦੀ ਸੀਗੀ, ਸਾਹ ਦੀ ਪ੍ਰੋਬਲਮ ਸੀਗੀ, ਆ ਇੱਕ ਸਾਹ ਦੇ ਰੇ ਮਸ਼ੀਨ ਜੀ ਲਿਆਂਦੀ ਸੀ ਉਹ ਡਾਕਟਰ ਨੇ ਦਿੱਤੀ ਸੀਗੀ ਸਾਨੂੰ, ਅਤੇ ਉਹਦੇ ਵਿੱਚ ਟੈਬਲੇਟਸ ਪਾ ਕੇ ਉਹ ਪਹਿਲਾਂ ਤਾਂ ਸਟੀਮ ਦਿੰਦੇ ਸੀ ਘਰੇ, ਪਰ ਉਹ ਕਹਿੰਦਾ ਵੀ ਇਹਦੇ ਨਾਲੋਂ ਜ਼ਿਆਦਾ ਕਾਰਗਰ ਉਹ ਆ, ਅਤੇ ਤੁਸੀਂ ਦੇਖੋ ਮੈਂ ਰਿੱਕੀ ਨੂੰ ਉਦੋਂ ਵੀਡੀਓ ਬਣਾ ਕੇ ਭੇਜੀ ਸੀਗੀ, ਅਤੇ ਇੱਦਾਂ ਉਹ ਸਟੀਮ ਲੈਂਦੇ ਰਹੇ, ਅਤੇ ਉਹਦੇ ਨਾਲ ਉਹਨਾਂ ਦਾ ਇੱਕ ਵਾਰ ਤਾਂ ਰਾਤ ਨੂੰ ਸਾਹ ਬਹੁਤ ਔਖਾ ਹੋ ਗਿਆ ਸੀਗਾ, ਇੱਕ ਦਿਨ ਕਾਫੀ ਜ਼ਿਆਦਾ ਔਖੇ ਹੋ ਗਏ ਸੀਗੇ, ਬਟ ਉਹ ਤੋਂ ਬਾਅਦ ਚਲੋ ਦਵਾਈ ਨੇ ਅਸਰ ਕੀਤਾ ਹੌਲੀ ਹੌਲੀ। ਡਾਕਟਰ ਕਹਿੰਦਾ ਵੀ ਇਹ ਐਂ ਨਹੀਂ ਹੈਗਾ ਵੀ ਤੁਸੀਂ ਕਿਉਂ ਛੇਤੀ ਠੀਕ ਹੋ ਜਾਓਗੇ, ਕਿਉਂਕਿ ਇੰਨੀਆਂ ਜ਼ਿਆਦਾ ਬਿਮਾਰੀਆਂ ਨੇ ਅਤੇ ਕਾਫੀ ਟਾਈਮ ਤੋਂ ਹੌਲੀ ਹੌਲੀ ਉਹ ਗਰੋ ਹੋਈਆਂ ਨੇ ਅੰਦਰ, ਸੋ ਹੌਲੀ ਹੌਲੀ ਹੀ ਠੀਕ ਹੋਣਗੀਆਂ। ਅਤੇ ਆਹ ਵੀਡੀਓ ਦੇਖੋ ਜੀ, ਜੇ ਮਾਸਕ ਲਾ ਕੇ ਸਾਹ ਲੈਂਦੇ ਸੀ, ਹੁਣ ਤਾਂ ਵੀ ਤੁਰ ਵੀ ਨਹੀਂ ਸੀ ਹੁੰਦਾ, ਅਸੀਂ ਮਾੜੇ ਜਿਹੇ ਅੰਦਰ ਸੀਗੇ ਤੇ ਆਪਣੇ ਸਰਪੋ ਫੜ ਕੇ ਲੈ ਕੇ ਆਏ, ਡਿੱਗੇ ਜਾਣਾ ਸੀਗਾ ਤਰ੍ਹਾਂ ਮੂਹਰੇ, ਆਵਾਜ਼ ਵੀ ਨਹੀਂ ਨਿਕਲਦੀ ਸੀਗੀ, ਵੇਟ ਵੀ ਲੋਸ ਹੋ ਗਿਆ, ਕਿਉਂਕਿ ਕਾਰਨ ਕੀ ਆ, ਡਾਕਟਰ ਨੇ ਸਾਰਾ ਕੁਛ ਮਨਾ ਕਰਤਾ, ਦੁੱਧ ਵਾਲੀਆਂ ਚੀਜ਼ਾਂ ਮਨਾ ਕਰਤੀਆਂ, ਹੈਵੀ ਫੂਡ, ਤੇਲ, ਘਿਓ, ਜੋ ਵੀ ਹੁੰਦਾ ਸਾਰਾ ਕੁਛ ਬਿਲਕੁਲ ਬੰਦ ਕੀਤਾ ਹੋਇਆ, ਬ੍ਰੈਡਾਂ ਤੇ ਆਮ ਸਿੰਪਲ ਫੂਡ ਤੇ ਹੀ ਨੇ, ਫਰੂਟ ਵੀ ਜਿੱਦਾਂ ਕੇਲਾ ਨਹੀਂ ਖਾ ਸਕਦੇ, ਇੱਦਾਂ ਬਹੁਤ ਚੁਣਵੀਆਂ ਚੀਜ਼ਾਂ ਖਾ ਰਹੇ ਨੇ, ਉਹਦੇ ਕਰਕੇ ਥੋੜ੍ਹਾ ਵੇਟ ਵੀ ਲੋਸ ਹੋ ਗਿਆ, ਪਰ ਹੁਣ 1-2 ਦਿਨਾਂ 'ਚ ਥੋੜ੍ਹੇ ਜਿਹੇ ਬੈਟਰ ਫੀਲ ਕਰਦੇ ਨੇ, ਅਤੇ ਅਸੀਂ ਸੋਚਦੇ ਹਾਂ ਵੀ ਉਹਨਾਂ ਨੂੰ ਕੱਲ੍ਹ ਨੂੰ ਅਸੀਂ ਇੱਥੇ ਆਪਣੇ ਮਾਛੀਵਾਲਾ ਸਾਹਿਬ, ਉਹਨਾਂ ਨੇ ਕਦੇ ਦਰਸ਼ਨ ਨਹੀਂ ਕੀਤੇ, ਸੋ ਉੱਥੇ ਦਰਸ਼ਨ ਕਰਵਾ ਲਿਆਵਾਂਗੇ, ਅਤੇ ਨਾਲੇ ਅਸੀਂ 1-2 ਕੰਮ ਕਰਨੇ ਨੇ ਉਹ ਕਰ ਆਵਾਂਗੇ, ਅਤੇ ਆਪਾਂ ਹੁਣ ਅੰਦਰ ਜਾ ਕੇ ਪੁੱਛਦੇ ਹਾਂ ਉਹਨਾਂ ਦਾ ਹਾਲ ਚਾਲ, ਉਹ ਵੈਸੇ ਵੀ ਹੌਲੀ ਬੋਲਦੇ ਨੇ ਥੋੜ੍ਹਾ ਜਿਹਾ, ਅਤੇ ਹੁਣ ਪਤਾ ਨਹੀਂ ਆਵਾਜ਼ ਆਊਗੀ ਤੁਹਾਨੂੰ ਕਿ ਨਹੀਂ, ਹੁਣ ਤਾਂ ਠੀਕ ਨੇ, ਹੁਣ ਤਾਂ ਚਿਹਰੇ ਤੋਂ ਹੁਣ ਤਾਂ ਵੀ ਠੀਕ ਨੇ, ਕੱਲ ਮੈਂ ਦੇਖਿਆ ਮਾੜੇ ਜਿਹੇ ਭਾਂਡੇ ਆ ਉੱਥੇ ਮੰਮੀ ਕੋਲ ਖੜੇ ਆ, ਮੈਂ ਕਿਹਾ ਵੀ ਇਹ ਕੰਮ ਨਾ ਕਰੋ, ਮਸਾਂ ਦਾ ਤੁਹਾਨੂੰ ਅਸੀਂ ਠੀਕ ਕੀਤਾ, ਚਲੋ ਇੱਥੇ ਬੁਲਾਉਣ ਦੀ ਵੀ ਪ੍ਰੋਬਲਮ ਹੋ ਜਾਂਦੀ ਆ, ਉੱਥੇ ਘਰ 'ਚ ਕੋਈ ਸੰਭਾਲਣ ਵਾਲਾ ਨਹੀਂ, ਕਈ ਬੰਦੇ ਕਹਿ ਦਿੰਦੇ ਨੇ ਵੀ ਕੁੜਮਾਂ ਦੇ ਆ, ਹੁਣ ਤਾਂ ਅੱਜ ਕੱਲ੍ਹ ਦਾ ਸਮਾਂ ਰਿਹਾ ਨਹੀਂ, ਉਹਦਾ ਪ੍ਰੋਬਲਮ ਸੀਗੀ, ਸਮੇਂ ਦੀ ਗੱਲ ਨਹੀਂ, ਪ੍ਰੋਬਲਮ ਦੀ ਗੱਲ, ਰਿਸ਼ਤੇਦਾਰਾਂ ਨੇ ਰਿਸ਼ਤੇਦਾਰਾਂ ਨੂੰ ਸੰਭਾਲਣ ਹੁੰਦਾ, ਉੱਥੇ ਹੁਣ ਕੋਈ ਸਾਂਭਣ ਵਾਲਾ ਨਹੀਂ ਸੀਗਾ, ਤੇ ਆਪਾਂ ਨੇ ਫਿਰ ਇੱਥੇ ਬੁਲਾ ਲਿਆ, ਸੋ ਹੁਣ ਕਾਫੀ ਬੈਟਰ ਫੀਲ ਕਰਦੇ ਨੇ ਪਏ ਨੇ, ਅੰਦਰ ਆ ਜਾਓ,
दर्शन कर लो उन्हां दे भी तुसीं करो जी दर्शन। देखो हुण तां फिर भी ऐन हसदे चेहरे वधिया लगदे ने, पहलां तां वाल ही उतरे हुए सीगे, ढिले हुए सी क्योंकि एनर्जी भी बहुत घट सीगी, ते बाकी रेशे नाल साह कई मतलब कि सारी प्रॉब्लम आगे हुई सीगियां, पर हुण काफ़ी फर्क आ। तो एक गल कहते कमेंटा दे विच भी तुसीं गए नहीं हैगे जां ओह नहीं आएगी जी, असीं गए सीगे ते ये भी उरे आए सीगे ते बस थोड़ी इहदे करके प्रॉब्लम करके नहीं असीं कीता सी। जदों पूरे ठीक हो जाणगे हैल्दी हो जाणगे उदों ही आपां तुहाडे नाल गल शेयर करांगे, ते फिर वह फेज़ जिहा जिहड़ा हुंदा उहनूं असीं अवॉइड करन दी कोशिश करदे सीगे। ला लईआं हुण आउणगीआं गल्लां, पर एक गल सी भी जिन्नी देर पै रहे उन्नी देर हर रोज यूट्यूब पूरी चलती होंगी सी, है ना। मैं कहूँ कहते मैं भी देखनी नहीं चाहिए हैगी इन्नी उरे, देखो एड्डी वड्डी प्रॉब्लम चल रही है। मैं एक रूम वो एक शैपकली एंटर हो गई कूलर वाली थान तो ये उहदे वाले देखी जा रही है, इहनूं उहदा फिकर वध लगे होया वा, माता का फिक्र घट है शिवकली का फिक्र वध। काफ़ी ढिले सीगे ना, ज्यादा ऐसी समान भी काफी सी कोल, अस तां हैरान हो गए भी इन्ना समान चक के मिले आंदा। मैं तां हैरान आ भी अपने घर तक पहुंच किवें गए, भी इतनी बुरी हालत सीगी साह नहीं सी आंदा। तुसीं एक बार प्रॉब्लम्स दस्सो किहड़ियां किहड़ियां सीगियां। एक तां साह दी बहुत प्रॉब्लम सी है ना, नज़ला ढिड दुखदा सीगा, थोड़ा हले भी एनर्जी लैवल घट। मैं दस दिना फिर वह दवाई नाल कब्ज़ की प्रॉब्लम भी हो जाती है, ढिड दुखदे दी हो जाती है, कई गोलियां होंदियां सी डॉक्टर साहब मैनूं कहिंदे आ गोलियां ने, मैं कहा जी लिख दो कल्ली कल्ली ते किहड़ी कदों लैणी आ किहड़ी कादी आ, फिर उहने सारियां ते लिख के दित्ता। भुख नहीं लगदी, सारियां बीमारियां टाइफाइड, टाइफाइड भी सच सीगा विच, है ना, टाइफाइड लीवर दे विच इनफेक्शन फुल, छाती छाती बिल्कुल जाम, एक पता नहीं की सीगा उहदा लेवल चाहीदा सी 0.0 तों 20 तक, इहनां दा पता किन्ना सीगा 98। पूरे ऐन जिवें वधिया हुशियार बच्चे दे नंबर आ जांदे ने उहनां कितें, पर डॉक्टर कहिंदा कहिंदा यार सारा कुछ जम ही खराब आ, कहिंदा नहीं हुण तां आपां वी हसदे आ खुश आ ना, पर जिस दिन आए ने उस दिन तां बहुत बुरा हाल सी, सौ लगी 3-4 दिन तां बहुता बुरा हाल है। एक हुण जिहड़ा बंदा पिंड वाला हुंदा खांदा वधिया रोटी पानी घ्यो घ्यो नाल चुपड़ियां जां चीजां, उहनूं वाला औखा लगदा, ब्रैडां ते आउणा उहनूं वाला औखा लग जांदा, ब्रैड फोकी जी दाल नाल सिंपल फूड खाणा दुध पियो, टेस्ट ही नहीं आता। उत्तों जी डॉक्टर साहब ने कहा भी यार फ्रूट भी ठंडे फ्रूट ख्याल रखना, उस चीज़ों का सो इदा दी चीज़ा देनिया ने, असं वह भी दें भी जड़ियाँ लाइट होन सौखियाँ पच जाए। इन्नी गर्मी है, गर्मी के पानी भी कोसा ही पीना, ਜਿੰਨਾ ਤੁਸੀਂ ਕੋਸਾ ਪਾਣੀ ਵੱਧ ਪੀਵੋਗੇ ਥੋੜੀ ਓਨੀ ਜਲਦੀ ਇਨਫੈਕਸ਼ਨ ਅੰਦਰੋਂ ਚਲੇ ਜਾਂਦੀ ਹੈ। ਫਿਰ ਉਹ ਰੱਖਣੀਆਂ ਉੱਤੇ ਗਰਮ ਭਾਫ ਵਾਲੀਆਂ ਚੀਜ਼ਾਂ ਰੱਖਣੀਆਂ, ਉਹ ਆਕਸੀਜਨ ਮੀਟਰ ਜਿਹਾ ਵੀ ਪਿਆ ਅੰਦਰ ਜੇ ਮੇਰਾ ਲੱਗਿਆ, ਮੈਂ ਦਿਖਾਉਣਾ ਤੁਹਾਨੂੰ ਉਹ ਵੀ, ਆਕਸੀਜਨ ਮੀਟਰ ਨਹੀਂ ਹੈਗਾ ਕਰਕੇ ਕੰਬਲ ਦੇ ਵਿੱਚ ਬੈਠਣਾ, ਉੱਤੋਂ ਨੀਚੇ ਤੋਂ ਗਰਮ ਭਾਫ ਆ ਰਹੀ ਹੈ ਕਿ ਉਹ ਬਾਅਦ ਚੋਂ ਲਾ ਕੇ ਮਾਸਕ ਜਾਂ ਉਹ ਕਰਨਾ, ਬਟ ਕਹਿੰਦੇ ਜਾਂਦੇ ਵੀ ਅੰਤ ਭਲਾ ਸਭ ਭਲਾ, ਦੇਰ ਆਏ ਦਰੁਸਤ ਆਏ, ਵੀ ਸਾਰਾ ਕੁਛ ਹੁਣ ਹੈਲਦੀ ਨੇ ਠੀਕ ਨੇ, ਐਨਰਜੀ ਨੇ ਵਧੀਆ ਤੁਰਦੇ ਫਿਰਦੇ ਨੇ ਆਪਣਾ, ਹੁਣ ਸਾਰਾ ਕਰ ਰਹੇ ਨੇ ਇੰਜੈਕਸ਼ਨ ਲੱਗੇ ਆਪਾਂ ਨੇ ਇੱਥੇ ਰੱਖੇ ਹੈ ਨਾ, ਨਹੀਂ ਅਗਲੇ ਨੇ ਕਹਿਣਾ ਸੀ ਲੈ ਉਵੇਂ ਹੀ ਭੇਜ ਦੀ ਭੈਣ ਜੀ ਨੇ, ਵੀਰ ਜੀ ਨੇ ਕਹਿਣਾ ਸੀ ਭੈਣ ਜੀ ਨੇ ਤੇ ਉਦਾਂ ਹੀ ਜਿੱਦਾਂ ਮੈਂ ਇਕੱਲੀ ਸੀ ਉਦਾਂ ਹੀ ਆ ਗਈ, ਅਸੀਂ ਰੈਸਟ ਪੋਸਟ ਕਰਕੇ ਦਿੱਤਾ ਆਪਣਾ, ਉੱਥੇ ਰੈਸਟ ਫੁੱਲ ਕਰਨੀ ਹੈ ਜਾ ਕੇ। ਤੇ ਮੈਂ ਕਿੰਨੇ ਦਿਨ ਹੋ, 11-12 ਦਿਨ ਹੋ ਗਿਆ ਅੱਜ ਨਾ, ਹਾਂਜੀ 11-12 ਦਿਨ ਹੋ ਗਏ, ਸੋ ਹੁਣ ਕਾਫੀ ਫਰਕ ਆ, ਤੇ ਦੇਖਦੇ ਹੁਣ ਕਿੰਨੇ ਦਿਨ ਰਹਿੰਦੇ ਨੇ, ਇਹਨਾਂ ਦਾ ਵੀ ਥੋੜਾ ਪਤਾ ਨਹੀਂ, ਹੁਣ ਜੀ ਜਿਹਾ ਕਰਦਾ ਜਾਣ ਨੂੰ, ਕਹਿੰਦਾ ਠੀਕ ਹੋ ਜਾਂਦਾ ਫਿਰ ਜਾਣ ਨੂੰ ਜੀ ਕਰਦਾ, ਤੇ ਆਪਣਾ ਘਰ ਤਾਂ ਵੀ ਆਪਣਾ ਹੀ ਹੁੰਦਾ ਨਾ, ਵੀ ਬਹੁਤ ਸਾਰੇ ਕੰਮ ਖਰਾਬ ਹੋ ਜਾਂਦੇ ਨੇ ਲੇਡੀਜ਼ ਦੇ। ਹਾਂਜੀ ਹਾਂਜੀ ਹਾਂਜੀ, ਪ੍ਰੋਬਲਮਸ ਬਹੁਤ ਹੁੰਦੀਆਂ ਨੇ, ਪਰ ਤੁਸੀਂ ਵੀ ਜੀ ਆਪਣਾ ਖਿਆਲ ਰੱਖਿਓ, ਅੱਜ ਕੱਲ੍ਹ ਸੀਜ਼ਨ ਜਿਹਾ ਚੱਲਦਾ ਟਾਈਫਾਇਡ ਦਾ, ਅਤੇ ਅਸੀਂ ਟੀਕਾ ਲਾਉਣ ਗਏ ਗਾਂ, ਸਾਡੇ ਡਾਕਟਰ ਸਾਹਿਬ ਨੂੰ ਵੀ ਬਿਮਾਰ ਪਏ ਸੀਗੇ, ਉਹ ਕਹਿੰਦੇ ਡਾਕਟਰ ਆਪ ਦਵਾਈ ਲੈਣ ਗਿਆ ਵਿਚਾਰਾ, ਉਹਨੂੰ ਵੀ ਇਨਫੈਕਸ਼ਨ ਹੋ ਗਈ, ਸੋ ਇਹੋ ਜਿਹਾ ਕੁਛ ਚੱਲ ਰਿਹਾ ਵਾ ਜੀ। ਆਪਣੇ ਟੈਸਟ ਟੁਸਟ ਕਰਾ ਕੇ ਰੱਖੋ, ਸਾਰੀਆਂ ਚੀਜ਼ਾਂ ਤੋਂ ਬਚਾ ਰੱਖੋ, ਖਾਣ ਪੀਣ ਦਾ ਖਿਆਲ ਰੱਖੋ, ਦਵਾਈ ਦਾ ਖਿਆਲ ਰੱਖੋ, ਨਹੀਂ ਬਹੁਤ ਔਖਾ ਹੋ ਜਾਂਦਾ ਵਾ। ਸੋ ਆਹ ਵਾਲੀ ਮਸ਼ੀਨ ਸੀਗੀ ਜੀ, ਆਹ ਵਾਲਾ ਮਾਸਕ ਸੀਗਾ, ਇਹ ਸਾਰਾ ਨਵਾਂ ਸੈਟਅਪ ਲਿਆਂਦਾ ਸੀਗਾ, ਆਹ ਮਸ਼ੀਨ ਡਾਕਟਰ ਸਾਹਿਬ ਦੇ, ਬਾਕੀ ਉਹਨਾਂ ਨੇ ਲਿਆ ਕੇ ਦਿੱਤਾ ਸੀ, ਇਹਦੇ ਵਿੱਚ ਇੱਕ ਦਵਾਈ ਜੀ ਪੈਂਦੀ ਆ, ਮੈਂ ਪਹਿਲੀ ਵਾਰੀ ਚੀਜ਼ ਦੇਖੀ ਆ, ਅਤੇ ਮਾਸਕ ਲਾ ਕੇ ਫਿਰ ਉਹ ਰੱਖਣਾ, ਦੋ ਦਵਾਈਆਂ ਪੈਂਦੀਆਂ ਸੀ ਅਲੱਗ ਅਲੱਗ, ਅਤੇ 15-20 ਮਿੰਟ ਇੰਨੀ ਦੇਰ ਚੱਲਦੀਆਂ ਸੀ, ਅਤੇ ਉਹਦੇ ਨਾਲ ਬਹੁਤ ਛੇਤੀ ਫਰਕ ਪਿਆ, ਸਟੀਮ ਨਾਲ ਥੋੜ੍ਹਾ ਘੱਟ ਪੈਂਦਾ ਸੀਗਾ, ਅਤੇ ਇਹ ਦਵਾਈ ਜੀ ਨਾਲ ਕਾਫੀ ਫਰਕ ਪਿਆ ਮੈਨੂੰ, ਐਂ ਲੱਗਣ ਲੱਗ ਗਿਆ ਹੁਣ ਜਦੋਂ ਇਹ ਲੈਂਦੇ ਵੀ ਇਹ ਚੀਜ਼ ਘਰੇ ਹੋਣੀ ਚਾਹੀਦੀ ਹੈ ਤੁਹਾਡੇ, ਜ਼ਰੂਰੀ ਹੈ, 3-4 ਦਵਾਈ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਸਰਦੀ ਦੇ ਵਿੱਚ ਖਾਸ ਤੌਰ 'ਤੇ ਬਜ਼ੁਰਗਾਂ ਲਈ, ਉਹਨਾਂ ਲਈ ਫਿਰ ਇਹ ਚੀਜ਼ ਬਹੁਤ ਫਾਇਦੇਮੰਦ ਹੁੰਦੀ ਆ, ਇਹਨੂੰ ਦੇਖ ਕੇ ਖੰਘ ਆ ਗਈ। ਚਲੋ ਜੀ, ਕਾਫੀ ਟਾਈਮ ਹੋ ਗਿਆ ਹੁਣ ਆਪਾਂ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ, ਤੇ ਹੁਣ ਆਪਾਂ ਰੋਟੀ ਪਾਣੀ ਬਣਾਉਣੇ ਆ, ਤੇ ਹੁਣ ਤਾਂ ਮੰਮੀ ਨੂੰ ਕਾਫੀ ਫਰਕ ਆ, ਹੁਣ ਤਾਂ ਰੋਟੀ ਖਾਣ ਲੱਗ ਗਏ ਹੈਗੇ, ਥੋੜੀ ਥੋੜੀ ਰੋਟੀ ਅਸੀਂ ਦੇ ਦਿੰਦੇ ਹੁੰਦੇ ਆ, ਕਿਉਂਕਿ ਰੋਟੀ ਬਿਨਾਂ ਸਬਰ ਜਿਹਾ ਨਹੀਂ ਆਉਂਦਾ ਜਦੋਂ ਬੰਦਾ ਠੀਕ ਹੋ ਜਾਂਦਾ ਬਿਮਾਰੀ 'ਚ, ਤਾਂ ਚਲੋ ਭੁੱਖ ਲੱਗਦੀ ਨਹੀਂ ਹੈਗੀ,
ਤੇ ਇੱਥੇ ਆਪਾਂ ਫਿਰ ਹੁਣ ਵੀਡੀਓ ਦਾ ਐਂਡ ਕਰ ਦਿੰਨੇ ਆ। ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।